लो भाई सजणों मित्रों बेलियो किदां ठीक ठाक हो वधिया हो। ते बाजवा साहब जी 2023 न्यूजीलैंड च कोई कबड्डी का वर्ल्ड कप होया 2023 च 2023 हो जाए वर्ल्ड कप कबड्डी इंडिया का पाकिस्तान का मैच आपां नहीं वेख्या नहीं उत्थे वो नहीं न्यूजीलैंड च देखा होया उहदे सुने सी मतलब देखा कोई हाँ नहीं आउण असं डई है रिक्वेस्ट आपां नूं कि तुसीं इंडिया पाकिस्तान जिहड़ा न्यूजीलैंड च वर्ल्ड कप होया 2023 वाला उहदा मैच वेखो अच्छा ते उहदा वीडियो भी घलाया वीरे ने आपां नूं उह वेखणे आपां उहदा चलो पाकिस्तान आपां इंडिया नूं ते फाइनल च गए ये सन भी नहीं पता मैनूं लगदा फाइनल नहीं होएगा या कि ये मैनूं नहीं पता कोई मैच लेकिन गया नहीं उन्होंने कहा कि पाकिस्तान इंडिया पाकिस्तान का जो मैच है वो वेखो तुसीं कबड्डी वाला चलो पापा मोआ दे साडे वीर ने बहुत वड्डा मान सम्मान मेरे ते मक्खन अली जी दे लई पुजदा करदे आ तहे दिल तो धन्नवाद करदे आ अरविंदर लेकिन चीना जी प्रीत कुहाड़ जी साडे वीर ने वो जोगिंदर जी मजा आपां हुण थले पैसे नहीं लाओ घा फिर दे हाउस उते में स्लिप करेंगे दे लाओ चस नहीं ना बकासी है रेत ना तो घा वाला बाद मजा नहीं मन मिट्टी सिंह का दड़वे अपना स्वाद वाला है। मन सिंह दड़वे वाला कबड्डी पाउण दे लई वधदा होया उत्थे गल्लां कर रहे सन वीर भी बंदा दा मुक्कण दे विच ही नहीं आउंदा इहो जे सूरमे किथे ने हुण पंजाब दे विच पाकिस्तान नाल आ हार के उच्चा नहीं लंबा जाना ये कबड्डी खिलाड़ी मतलब मन सिंह है। ए कलीम उल्ला जट है मेरे पंजाबी वीरियो कलीम उल्ला जट कहने पाकिस्तान दा ये बी आओ टीम दे सामने नहीं जिते गोपी फरंदीपुरिया पर दूजे पासे हार कलीम उल्ला भाई के की हो सकता दर्शक है वीरे एक बारी जिते मुंडे तालियां जड़े ने ना जोरदार मार दो दूजी थोड़ा टीम दे गर्म गेम नहीं कर दिए अपने मैच नो स्वाद आऊगा खेड कबड्डी दा आ हाँ उठना पाकिस्तान सप्प जीत है एक पासे बिलाल गिल है और दूजे पासे राणा अली शान है आ राजपूत है ना ए मुशरफ है ना राजपूत चिश्ती है ना है माना ए है राजपूत उन्हें नवे है मुंडे भी पर आने ने कि दूजे वो पुराने पासे चले जाने ने नहीं खेडते ने ना शहजाद सुनील मेरे वीरियो खेड मैदान अंदर कबड्डी पा रहे चार ने एक पासे बिलाल गिल है कप्तान है मेरे वीरियो लेंदे पंजाब दा ला तकड़ा जफा अपनी टीम दे लई पॉइंट दा वादा कर गया अप्पू अप्पू बकर डोकर मेरे वीरियो अप्पू बकर डोकर इस वेले खेड मैदान अंदर 70 चक दा इस वेले खेड मैदान अंदर मेरे वीरियो कबड्डी पाउण दे लई वादा होया आओ सामने चार तैयार वर तैयार ने अप्पू डोकर दी रेड है हुण वेखदा वी इंडिया दी टीम दा कौन इस वेले फरंदी प्रिये गोपी दा शिगिरद लद्दू वाला प्रीत लद्दू वाला प्रीत बैठे वेस्टर्न खालसा वाले कहिंदे वी बड़ा माण मंत्री आओ चौधरी का है अप्पू बकर डोकर कमाल दा कबड्डी खिलाड़ी आ शानदार नंबर जोड़दा होया ते आ गया जूबा खेड कबड्डी दा बड़े लोग इकट्ठे होए ने उधर न्यूजीलैंड च भी पंजाबी सारे है मैदान दे विच वाधा होया लोकां ने सार रोक ले ने राणा आली शान आ मुंडा तिखा है मुंडा कि हत्था न्यूजीलैंड च पैलियां नहीं जांदियां होंदियां आ वाल वांगू दिन तिलक जांदा कबड्डी कबड्डी हां कबड्डी पर आपणे पंजाब तरह नहीं होंदियां ए राणा राणा आली शान अच्छा प्लेयर 13 11 एल चीचा बदनी आओ साहिवाल जिले का नौजवान तगड़ा जफा मैदान दे अंदर हराना आलीशान पर जीवना कोई गल नहीं हौसला ना हारी 70 72 के किलो पा रहा एन क्वांटल आलिया ते रेडा पा दंदा है आओ सामने खेड मैदान अंदर सदीक बट दा वीर विकास इस वेले खेड मैदान अंदर मेरे वीरियो विकास बट सदीक बट ने मार के दी कबड्डी खेडी आ लंदे पंजाब दे लई ए ओदा वीर है आओ सामने इस वेले पॉइंट नाज किने भी देण होई दे है संदीक बट भी साढ़े इतने सात रेडा पाउंदा सीगा डबलिंग ते कहिंदे कामे दीआं गल्लां नहीं आओ सामने साढ़े सात मस्त गड़िया मेरे मित्रों ये खेड तो मैदान पॉइंट अंदर ही नहीं कबड्डी है पा रहे हैं नफीस गुजर बस तैयार वर तैयार आओ सामने हां लाल पता जपू लग गया तैयार ना वर फिर तैयार नहीं नाल पॉइंट कहिंदे पहले साजा डेढ़ गुजर सौ ते बिलाल गिल लैंदे पंजाब पाकिस्तान दी टीम खेडदी आओ मेरे वीरो चढ़दा भी मेरा लैंदा भी मेरा एक पासे बिलाल और दूजे पासे आकाश आकाश ते बिलाल आकाश स्लिप हो जाता बंदा ना कैलियां च ठीक है कमाल हुंदी है ए है मस्त और गड़िया पॉइंट ही ने नौजवान तीन हो गए आ कलीम अल्लाह फिर जट मैनूं अद्धे पॉइंट दी नहीं समझ आई ये कड़े चक्कर च वाधा होया कबड्डी खिलाड़ी 205 रेब आ फैसलाबाद दा जंबल है कलीम अल्लाह जट आ बड़ा तिखा जा कमा खिलाड़ी आ दूसरे पासे फरंदीपुरी है आ टक्कर दी कोशिश करदा कबड्डी कबड्डी होई पई बल्ले कबड्डी बल्ले हे हे हा भी का हुआ आ गया ओए ओए आए जी कबड्डी वेरी गुड कबड्डी नहीं नहीं बढ़िया बहुत अच्छा कबड्डी रोकिया ओ दर्शक वीरो स्वाद आ रहा के नहीं फिर संगत खुश है गोपी जी संगत खुश है लिया मान घटेरी वाले गोपे बैंस नू केड़ी कबड्डी नू बड्डी देना है जदों किसे मेरे वीरो खिलाड़ी दे सट लगदी है
ਤੇ ਖਿਡਾਰੀ ਸੱਟ ਤੋਂ ਬਾਅਦ ਫੋਨ ਕਰਦਾ ਹਕੀਮਪੁਰੀਏ ਗੋਪੀ ਨੂੰ ਜਾਂ ਮੇਰੇ ਵੀਰੋ ਗੋਪੇ ਬੈਂਸ ਹੋਣਾ ਨੂੰ ਬਬਲੂ ਹੋਣਾ ਸੀ ਅਟਕੋ ਕਾਲੇ ਆਉਂਦੇ ਜਾਂਦੇ ਕਸੂਰ ਵੀ ਕਿਹਨੇ ਖੋਣਾ ਸੀ ਝੰਗ ਦੀ ਮੰਡੀ ਕਣਕ ਵੇਚਦੇ ਕਮਾਦ ਲਾਲਪਟ ਢੋਣਾ ਸੀ ਪੱਛੋ ਆਣੀਆਂ ਪੰਜਾਬ ਜੇ ਸਾਂਝਾ ਹੁੰਦਾ ਤੇ ਲਾਹੌਰ ਵਿਚਾਲੇ ਹੋਣਾ ਸੀ ਲੱਕ ਕਬੱਡੀ ਪਾਉਣ ਦੇ ਵਾਸਤੇ ਅਬੂ ਬਕਰ ਡੋਗਰ ਮੈਦਾਨ ਦੇ ਵਿੱਚ ਵੱਧਾ ਹੋਇਆ ਖਿਡਾਰੀ ਕਯੂਮ ਡੋਗਰ ਖੇਡ ਦੇ ਉੱਪਰ ਪਰ ਉਧਰ ਭਾਗ ਸਿੰਘ ਰੰਧਾਵੇ ਦਾ ਪੁੱਤਰ ਆ ਹੈ ਪ੍ਰੀਤ ਲੱਧੂ ਵਾਲੇ ਦਾ ਆਹ ਬੰਨਿਆ ਪਰ ਬੰਨਿਆ ਕਬੱਡੀ ਖਿਡਾਰੀ ਇਧਰਲੇ ਪਾਸੇ ਰੇਡ ਸੁਨੀਲ ਸੁਨੀਲ ਤਮਤਾਨ ਸਾਹਿਬ ਵਾਲਾ ਸੁਨੀਲ ਸੁਨੀਲ ਆਓ ਸਾਹਮਣੇ ਵੇਖਦਾ ਵੀ ਸੈੱਟ ਟੁੱਟਿਆ ਇਸ ਕਰਕੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਪੁਆਇੰਟ ਇਸ ਵੇਲੇ ਧਾਵੀ ਦਾ ਵਿਕਾਸ ਬੱਟ ਮੇਰੇ ਵੀਰੋ ਹਾਂਜੀ ਪੁਆਇੰਟ ਜਾਫੀ ਦਾ ਕਿਉਂਕਿ ਰੇਡਰ ਦਾ ਪੈਰ ਬਾਹਰ ਹੋ ਗਿਆ ਸੀਗਾ ਇਹ ਨੋਟ ਕਰ ਲਿਓ ਜੀ ਪੁਆਇੰਟ ਜਿਹੜਾ ਹੈ ਸੰਦੀਪ ਜੀ ਨੋਟ ਕਰ ਲਓ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਜਾ ਜੁੜਿਆ ਵੈਸੇ ਪੁਆਇੰਟ ਤੇ ਨਾਲ ਦਾ ਵੀਰ ਨੋਟ ਕਰ ਰਿਹਾ ਹੈ ਲੱਲੀਆਂ ਵਾਲੇ ਸੰਦੀਪ ਨੇ ਤੇ ਡਿਸਪਿਊਟਰ ਪੁਆਇੰਟ ਦਾ ਹੀ ਫੈਸਲਾ ਕਰਨਾ ਹੈ ਵੀ ਆਹ ਨੰਬਰ ਇਹਦਾ ਧੰਨਵਾਦ ਆ ਬਾਈ ਤੇਰਾ ਵੀ ਆਓ ਸਾਹਮਣੇ ਖੇਡ ਮੈਦਾਨ ਅੰਦਰ ਵਿਕਾਸ ਬੱਟਦੀ ਰੇਡ ਆਓ ਸਾਹਮਣੇ ਮੱਖਣ ਗੁੱਜਰ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਰੇਡਰ ਦਾ ਬਾਕੀ ਤਿੰਨ ਸੁੱਟਣ ਜੋਗੀ ਥਾਂ ਨਹੀਂ ਵੱਡਾ ਇਕੱਠ ਹੋ ਗਿਆ ਮੁਕਾਬਲਾ ਸਖਤ ਹੋ ਨਿਊਜ਼ੀਲੈਂਡ ਨੱਚੂ ਮੇਰੇ ਵੀ ਨੱਚਦਾ ਨਿਊਜ਼ੀਲੈਂਡ ਐਨ ਭੰਗੜੇ ਪੈਂਦੇ ਜਦ ਕੋਈ ਡਗਾ ਢੋਲਦੇ ਲਾਵੇ ਆ ਯਾਲ ਗੋਜ਼ੇ ਕੋਈ ਵਜਾਵੇ ਆ ਵਿੱਚੋਂ ਮਹਿਕ ਵਤਨ ਦੀ ਆਵੇ ਲੱਭਦੇ ਕਦੇ ਕਦੇ ਇਹ ਵੇਲੇ ਅੱਜ ਵਤਨੋਂ ਦੂਰ ਲੱਗੇ ਨੇ ਮੇਲੇ ਨਾ ਕਲੀਮਲਾ ਜੱਟ ਦੀ ਰੇਡ ਮੈਦਾਨ ਦੇ ਅੰਦਰ ਦੇਖਣ ਵੀ ਪੈਂਦੀ ਹੋਈ ਮੱਖਣ ਇਬਣ ਵਾਲਾ ਕੋਸ਼ਿਸ਼ ਕਰਦਾ ਪਰ ਪੁਆਇੰਟ ਜੁੜਦਾ ਹੋਇਆ ਰਾਇਲ ਕਿੰਗ ਪਾਕਿਸਤਾਨ ਦੀ ਟੀਮ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਬਿਹਤਰੀਨ ਬਿਹਤਰੀਨ ਨੰਬਰ ਦੇਖਣੇ ਵੀ ਜੁੜਦਾ ਹੋਇਆ ਅਗਲੀ ਕਬੱਡੀ ਪਾਉਣ ਦੇ ਵਾਸਤੇ ਆਹ ਆਕਾਸ਼ ਮਸਤਗੜ ਵਾਲਾ ਵੱਧਾ ਹੋਇਆ ਕਬੱਡੀ ਖਿਡਾਰੀ ਚਾਰ ਮੰਨੇ ਪਰਮੰਨੇ ਜਾਫੀਆਂ ਦੇ ਬੋਲੇਗੇ ਧਾਵੇ ਨੂੰ ਕਿਹੜਾ ਪਾਉ ਠੱਲ ਆਓ ਫਿਰ ਬੱਲੇ ਬੱਲੇ ਰਾਣੇ ਵਰਗੇ ਸਾਜੇ ਗੁੱਜਰ ਵਰਗੇ ਨਫੀਸ ਵਰਗੇ ਬਿਲ ਆਓ ਦੇਖਣ ਵੀ ਅਬੈਦੁੱਲਾ ਰਾਜਪੂਤ ਵਰਗੇ ਮੰਨੇ ਪਰਮੰਨੇ ਕਬੱਡੀ ਖਿਡਾਰੀ ਨੇ ਆਖਰੇ ਪਾਸੇ ਕੀ ਇਸ਼ਾਰੇ ਨੇ ਬਹੁਤ ਸ਼ਾਨਦਾਰ ਪ੍ਰਦਰਸ਼ਨ ਚੱਲਦਾ ਹੋਇਆ ਆਕਾਸ਼ ਮਸਤਗੜ ਮੈਨ ਖੇਡੇ ਕੈਨੇਡਾ ਤੇ ਨਿਊਜ਼ੀਲੈਂਡ ਕੈਨੇਡਾ ਤੇ ਨਿਊਜ਼ੀਲੈਂਡ ਦੀਆਂ ਟੀਮਾਂ ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਆ ਜਾਣ ਇਸ ਮੈਚ ਦੇ ਹਾਫ ਟਾਈਮ ਦੇ ਵਿੱਚ ਕੈਨੇਡਾ ਤੇ ਨਿਊਜ਼ੀਲੈਂਡ ਦਾ ਮੈਚ ਜਿਹੜਾ ਇਸ ਤੋਂ ਬਾਅਦ ਇਸ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਅਮਨਪ੍ਰੀਤ ਜੀ ਸਹੀ ਹੈ ਬੜਾ ਆਉਟ ਵਾਲਾ ਇਹਨੂੰ ਸਜਦਾ ਕਰਦਾ ਲਾਉਂਦਾ ਕਰਜ ਪੰਜਾਬੀ ਦਾ ਸੋ ਪੰਜਾਬ ਪੰਜਾਬੀ ਔਰ ਪੰਜਾਬੀ ਇਧਰੋਂ ਪਿਆਰ ਕਰਨ ਵਾਲੇ ਸਾਰੇ ਪੰਜਾਬੀਆਂ ਦਾ ਧੰਨਵਾਦ ਹੈ ਆਹ ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਚੜ੍ਹਦਾ ਸ਼ਹਿਜਾਦ ਅਲੀ ਸ਼ਹਿਜਾਦ ਅਲੀ ਕਬੱਡੀ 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 ਕਰਦਾ ਹੋਇਆ ਚਾਰ ਜਾਫੀ ਨੇ ਅਬੈਦੁੱਲਾ ਰਾਜਪੂਤ ਹੈ ਕਰਦਾ ਕੋਸ਼ਿਸ਼ ਪਰ ਸ਼ਾਜੀ ਨੱਚਦਾ ਟੱਪਦਾ ਹੱਸਦਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਵਿਕਾਸ ਬੱਟ ਸਦੀਕ ਬੱਟ ਦਾ ਵੀਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਵਰ ਤਿਆਰ ਕਬੱਡੀ ਖਿਡਾਰ ਸੱਤ ਜੀਮ ਦੇ ਨਲਕਾ ਕੋਹਾਲਾ ਦਾ ਜੰਪਲ ਹੈ ਆਹ ਨਲਕਾ ਕੋਹਾਲਾ ਪਿੰਡ ਹੈ ਇਸ ਖਿਡਾਰੀ ਦਾ ਲਓ ਸ਼ਫੀ ਮੈਦਾਨ ਦੇ ਵਿੱਚ ਕਲੀਮੁੱਲਾ ਜੱਟ ਅਗਲੀ ਕਬੱਡੀ ਖੇਡ ਮੈਦਾਨ ਅੰਦਰ ਚਾਰ ਜਾਫੀ ਲੈਂਦੇ ਪੰਜਾਬ ਦਾ ਚੜ੍ਹਦੇ ਪੰਜਾਬ ਦੇ ਖਿਡਾਰੀਆਂ ਤੇ ਧਾਵਾ ਬੋਲ ਰਿਹਾ ਮੇਰੇ ਵੀਰੋ ਆਓ ਸਾਹਮਣੇ ਫਰੰਦੀਪੁਰੀਆ ਫਰੰਦੀਪੁਰੀਆ ਤੇ ਪੁਆਇੰਟ ਰੇਡਰ ਦਾ ਜੀਵਨ ਮਾਣੂ ਤਾਣੇ ਵੀ ਜਾਣੀ ਨਹੀਂ ਦੇਖੋ ਤੀਨ ਦੇ ਆ ਸਕਦੀ ਆ ਤਾਰ ਕਹਿੰਦੇ 7 ਮਹੀਨੇ ਇਹ ਸੁੱਕਾ ਇਹਨੂੰ ਜੱਫਾ ਸਹੀ ਪੈ ਗਿਆ ਵੀਰੋ ਕਿਸਾਨ ਅੰਦੋਲਨ ਦੇ ਵਿੱਚ ਆਪਣਾ ਜਿਹੜਾ ਮੇਰੇ ਵੀਰੋ ਸਮਾਂ ਦਿੱਤਾ ਹੈ ਸੇਵਾ ਕੀਤੀ ਹੈ ਆਓ ਬਿਲਾਲ ਗਿੱਲ ਤੇ ਦੂਜੇ ਪਾਸੇ ਜੀਵਨ ਅਰੇ ਸਹੀ ਜੱਫਾ ਦੋਵਾਂ ਪਾਸੇ ਹੋ ਜਾ ਲੱਗਾ ਨਹੀਂਗਾ ਲੋਕੀ ਕਈ ਆਏ ਆ ਕਹਿੰਦੇ ਜੀਵਨ ਦੀ ਖੇਡ ਦੇਖਣੀ ਆਏ ਆ ਔਰ ਦੁਨੀਆ ਪਿਆਰ ਕਰਦੀ ਹੈ ਜੀਵਨ ਨੂੰ ਲਓ ਸਾਹਮਣੇ ਇਸ ਵੇਲੇ ਆਤੀ ਇਸ ਵੇਲੇ ਕਬੱਡੀ ਰਾਣੇ ਆਤੀ ਦੀ ਤੇ ਜੱਫਾ ਲੱਧੂ ਵਾਲੇ ਪ੍ਰੀਤ ਦਾ ਇਸ ਵੇਲੇ ਜੱਫਾ ਉਹ ਨਹੀਂ ਨਿਕਲ ਗਿਆ ਜੱਫਾ ਲੱਧੂ ਵਾਲੇ ਜੱਫਾ ਚੱਲਾ ਲਾਇਆ ਤਾਂ ਆ ਕਮਾਲ ਹੁੰਦੀ ਹੈ ਬਹੁਤ ਵਧੀਆ ਨੰਬਰ ਇਹ ਹੈ ਰਾਣਾ ਆਤੀ ਆਤਿਫ ਨਾਮ ਹੈ ਇਹਨੂੰ ਪਿਆਰ ਦੇ ਨਾਲ ਆਤੀ ਕਹਿੰਦੇ ਨੇ ਆ ਰਾਣਾ ਆਤੀ ਤਕੜਾ ਨੰਬਰ ਜੋੜ ਦੇ ਵਿੱਚ ਕਾਮਯਾਬ ਆਕਾਸ਼ ਮਸਤਗੜੀ ਆ ਅਗਲੀ ਕਬੱਡੀ ਪਾਉਣ ਦਾ ਵਾਅਦਾ ਹੋਇਆ ਖੜਾ ਥੱਲੇ ਮਿੱਟੀ ਕੋਣੀ ਨਾ ਅਬਦੁੱਲਾ ਰਾਜ ਕੀ ਕਰਦੇ ਨੇ ਖਿਆਲ ਤੇ ਹਸਲੇ ਪੁੱਟਦੇ ਨੇ ਸਾਡੇ ਕਬੱਡੀ ਦੇ ਵਿੱਚ ਥੱਲੇ ਮਿੱਟੀ ਜਹਾਜ਼ ਮਾਰ ਲੈਂਦੇ ਨੇ ਫਿਰ ਸਹੀ ਬਣਦੀ ਆ ਕੌਣ ਆ ਬੱਲੇ ਬੱਲੇ ਹੁੰਦੀ ਹੋਈ
ਫਜ਼ਲ ਹੱਕ ਗੁੱਜਰ ਕਹਿੰਦਾ ਇਸ ਕਰਕੇ ਜਾਫੀ ਜਿਹੜੇ ਨਾ ਮੈਂ ਕਹਿੰਦਾ ਪੰਜਾਬ ਦਾ ਹੀ ਮਾਣ ਨੇ ਖੇਡ ਕਬੱਡੀ ਦਾ ਮਾਣ ਨੇ ਲਾ ਅਬੂ ਬੱਕਰ ਡੋਗਰ ਅਗਲੀ ਕਬੱਡੀ ਪਾਉਣ ਦੇ ਬੜਾ ਸੁਰੱਖਾ ਜਿਹਾ ਮੁੰਡਾ ਲੱਲੀਆਂ ਵਾਲੇ ਸੰਦੀਪ ਨੇ ਆਖਿਆ ਵੀ ਮੁੰਡੇ ਦੇ ਮੱਥੇ ਦੇ ਉੱਪਰ ਕਬੱਡੀ ਹੈ ਇਹ ਜ਼ਰੂਰ ਵੱਡਾ ਖਿਡਾਰੀ ਬਣੇਗਾ ਆਉਣ ਵਾਲੇ ਸਮਿਆਂ ਦੇ ਵਿੱਚ ਜ਼ਰੂਰ ਚੋਟੀ ਦਾ ਕਬੱਡੀ ਖਿਡਾਰੀ ਬਣੇਗਾ ਲਾ ਅਬੂ ਬੱਕਰ ਡੋਗਰ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ 22 ਸਾਲ ਦੀ ਉਮਰ ਹੈ ਲਾ ਉੱਖੜ ਦੇ ਪੈਰ ਆ ਹਿਮਾਲਿਆ ਪਰਬਤ ਖੇਡ ਕਬੱਡੀ ਦਾ ਇਸ ਸਮੇਂ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਬਹੁਤ ਵਧੀਆ ਪੁਆਇੰਟ ਕਿ ਫਰੰਦੀਪੁਰ ਦੇ ਗੋਪੀ ਦਾ ਮੋਹਰਿਓ ਫੜਨਾ ਗੁਰਜੀਤ ਤੂਤ ਦਾ ਬਾਂਹ ਉੱਤੇ ਨੂੰ ਕਰਨਾ ਬਾਜ਼ੀ ਜੜਦਾ ਗੁੱਟ ਨੂੰ ਫੜਨਾ ਵਿੱਚ ਦੁਨੀਆ ਦੇ ਮਸ਼ਹੂਰ ਕਿਹਦੇ ਵਿੱਚ ਕਿਹੜੀ ਖੂਬੀ ਦੱਸਾਂਗੇ ਜ਼ਰੂਰ ਕਿਹਦੇ ਵਿੱਚ ਕਿਹੜੀ ਖੂਬੀ ਦੱਸਾਂਗੇ ਜ਼ਰੂਰ ਸਮੇਂ ਸਮੇਂ ਤੇ ਤੇ ਕੈਨੇਡਾ ਦੀਆਂ ਟੀਮਾਂ ਦੇ ਦਰਮਿਆਨ ਇਸ ਤੋਂ ਬਾਅਦ ਮੈਚ ਖੇਡਿਆ ਜਾਊਗਾ ਸ਼ਹਿਜਾਦ ਅਲੀ ਦੀ ਰੇਡ ਤੇ ਫੈਸਲਾ ਹੋ ਗਿਆ ਵੀ ਪੁਆਇੰਟ ਜਿਹੜਾ ਹੈ ਇੰਡੀਆ ਦਾ ਅਮਨ ਇਹ ਨੌਜਵਾਨ ਸ਼ਹਿਜਾਦ ਅਲੀ ਪੁਆਇੰਟ ਦਾ ਵਾਅਦਾ ਕਰ ਗਿਆ ਅਮਨ ਦੁੱਗਾ ਜੀ ਨੇ ਇਹ ਫੈਸਲਾ ਕੀਤਾ ਕਲੀਮ ਉੱਲਾ ਜੱਟ ਇਸ ਵੇਲੇ ਖੇਡ ਮੈਦਾਨ ਅੰਦਰ ਪਤਲਾ ਪਤੰਗ ਜਿਹਾ ਸਰੀਰ ਹੈ ਐਨ ਮੇਰੇ ਵੀਰੋ ਫੁਰਤੀ ਬੜੀ ਹੈ ਮੈਂ ਪੁੱਛਿਆ ਵੀ ਜੱਟਾ ਪਹਿਲੀ ਵਾਰੀ ਆਇਆ ਕਹਿੰਦਾ ਭਾਜੀ ਇੰਗਲੈਂਡ ਖੇਡ ਆਇਆ ਪਰ ਦੂਜੇ ਪਾਸੇ ਮਲੂਕ ਅਲੀ ਕਰਦਾ ਕੁਝ ਦੇ ਪੁਆਇੰਟ ਜਿਹੜਾ ਰੇਡਰ ਦਾ ਕਲੀਮ ਉੱਲੇ ਜੱਟ ਦਾ ਤੇ ਰੇਡ ਅਗਲੀ ਕਬੱਡੀ ਅਜੂਬੇ ਦੀ ਰੇਡ ਮੈਦਾਨ ਦੇ ਅੰਦਰ ਪੈਂਦੀ ਹੋਈ ਅਜੂਬਾ ਖੇਡ ਕਬੱਡੀ ਦਾ ਪਹਿਲੀ ਰੇਡ ਤੇ ਖਾ ਗਿਆ ਜੱਫਾ ਪਰ ਹੋਰ ਖੂੰਖਾਰ ਬਣ ਗਿਆ ਹੋਰ ਖੂੰਖਾਰ ਬਣ ਗਿਆ ਅਗਲੀ ਕਬੱਡੀ ਪਾਉਣ ਦੇ ਵਾਸਤੇ ਜੀਵਨ ਪੌੜੀ ਸਿੱਖ ਲਈ ਖਿਡਾਰੀ ਜੀਵਨ ਜ਼ਿੰਦਗੀ ਲਾਈਫ ਨਿਊਜ਼ੀਲੈਂਡ ਤੇ ਫੇਰ ਆਉਂਦੇ ਕਬੱਡੀ ਦਾ ਮੰਨਿਆ ਹੈ ਹੋਰ ਵੀ ਬੜੇ ਤਰੀਕੇ ਨੇ ਜੀਵਨ ਦੇਖਦੇ ਵੀ ਜੀਵਨ ਆਪਣੀ ਟੀਮ ਦੇ ਵਾਸਤੇ ਨੰਬਰ ਜੋੜ ਦੇ ਵਿੱਚ ਖੇਡਣਾ ਜਿਨ੍ਹਾਂ ਨੂੰ ਜੀਵਨ ਦੀ ਖੇਡ ਵੀ ਲੱਗਦੀ ਨਹੀਂ ਹੈ ਫਿਰ ਆਪਾਂ ਟੀਮ ਨਾਲ ਹੀ ਆਣਾ ਮਾਰ ਕੇ ਦੱਸੋ ਮੇਰੇ ਵੀਰੋ ਅੱਜ ਉਸ ਨੂੰ ਪੈਸੇ ਲੱਭਣੇ ਕਿਉਂਕਿ ਇਹਨੇ ਆਪਣੀ ਖੇਡ ਦੇ ਵਿੱਚ ਇੰਨਾ ਨਿਖਾਰ ਲਿਆਂਦਾ ਹੈ ਤੇ ਦੁਨੀਆ ਨੂੰ ਅਜੂਬਾ ਕਹਿਣ ਲੱਗ ਪਈ ਹੈ ਔਰ ਇਹ ਵਾਕਈ ਅਜੂਬਾ ਹੈ ਮੇਰੇ ਵੀਰੋ ਆਪਾਂ ਫੜੇ ਜਾਂਦੇ ਕਰਦੇ ਨਾ ਉਹਦੇ ਤੇ ਦੁਨੀਆ ਦੇ ਖਰੇ ਖਰੇ ਆਪਣੀ ਇਹ ਤਾੜੀਆਂ ਮਾਰ ਜਾਂਦੇ ਹਨ ਉਹ ਬੜੇ ਆ ਗਏ ਸਾਹਮਣੇ ਕਬੱਡੀ ਅੱਪੂ ਡੋਕਰ ਦੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪੈ ਚੁੱਕੀ ਹੈ ਪੁਆਇੰਟ ਜਿਹੜਾ ਰੇਡਰ ਦੇ ਇਹਨਾਂ ਨੇ ਪੁੱਜੀ ਹੋਣਾ ਅਗਲੀ ਕਬੱਡੀ ਆਕਾਸ਼ ਮਸਤ ਗੜੀਆ ਜੂੜੇ ਤੇ ਬੱਧਾ ਹੋਇਆ ਚਿੱਟਾ ਰਮਾਲ ਬੜਾ ਫੱਬਦਾ ਹੈ ਸਰੀਰ ਸੋਹਣਾ ਮੇਰੇ ਵੀਰਿਓ ਇਸ ਨੌਜਵਾਨ ਦਾ ਹੈ ਇਸ ਵੇਲੇ ਵੇਖਣਾ ਵੀ ਚਾਰ ਇਹ ਲਹਿੰਦੇ ਪੰਜਾਬ ਦੇ ਬਿਲਾਲ ਗਿੱਲ ਨਫੀਸ ਗੁੱਜਰ ਰਾਣਾ ਅਲੀ ਸ਼ਾਨ ਤੇ ਨਾਲ ਸਾਜਾ ਗੁੱਜਰ ਤਿਆਰ ਬਰ ਤਿਆਰ ਪਰ ਫੈਸਲਾ ਕੀ ਹੁੰਦਾ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਵਾਹ ਕਿਆ ਬਾਤ ਹੈ ਜਦੋਂ ਕੋਈ ਸੋਰੀ ਸਰ ਜਦੋਂ ਏਦਾਂ ਦਾ ਮਾਹੌਲ ਬਣਦਾ ਲੋਕ ਤਾੜੀਆਂ ਮਾਰਦੇ ਤੇ ਸਾਡੇ ਯੂਥ ਨੂੰ ਬੇਨਤੀ ਕਰਦੇ ਵੀ ਇਹ ਜਿਹੜਾ ਆਪਾਂ ਸਾਊਂਡ ਲਾਇਆ ਆਈਪੀਐਲ ਵਾਲਾ ਟੈਟਾ ਟੈਟਾ ਯੂਥ ਨੇ ਉਹ ਲਾ ਦੇ ਗੱਲ ਕੀਤੀ ਯੂਥ ਦੀ ਇੱਕ ਮੁੰਡਾ ਸਾਰੇ ਯੂਥ ਨੂੰ ਲੀਡ ਕਰ ਰਿਹਾ ਹੈ ਫੈਨਸ ਪਾਕਿਸਤਾਨੀ ਐਸੋਸੀਏਸ਼ਨ ਤੋਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਇੰਦਰ ਜਰੀਆ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਸਪਾਂਸਰ ਦਾ ਵੀ ਨਾਲ ਦੀ ਨਾਲ ਜ਼ਿਕਰ ਬਣਦਾ ਲਓ ਇਧਰਲੇ ਪਾਸੇ ਸੈਕਿੰਡ ਹਾਫ ਦੀ ਖੇਡ ਹੈ ਮੇਰੇ ਵੀਰਿਓ ਸੈਕਿੰਡ ਹਾਫ ਦੀ ਖੇਡ 15 ਤੇ 25.5 ਦਾ ਜਿਹੜਾ ਹੈ ਮੈਚ ਹਾਫ ਟਾਈਮ ਤੱਕ ਦਾ ਜਿਹੜਾ ਸਕੋਰ ਹੈ ਇਸ ਵੇਲੇ ਅਬੈਦੁੱਲਾ ਰਾਜਪੂਤ ਦੀਆਂ ਗੱਲਾਂ ਹੋਈਆਂ ਰਾਜਪੂਤ ਕੈਨੇਡਾ ਤਕੜਾ ਖੇਡਿਆ ਪਰ ਦੂਜੇ ਪਾਸੇ ਸ਼ਹਿਜਾਦ ਅਲੀ ਯੂਰਪ ਤੋਂ ਬਾਅਦ ਕਹਿੰਦੇ ਇਸ ਸਾਲ ਕਰਵਾ ਕੇ ਆਇਆ ਸ਼ਹਿਜਾਦ ਪਾਕਿਸਤਾਨ ਦੀ ਟੀਮ ਆਈ ਹੈ ਤੇ ਬੜੀ ਵਧੀਆ ਬੜੀ ਵਧੀਆ ਅੱਛਾ ਇਹ ਕੌਡੀ ਜਿਹੜੀ ਹਾਫ ਤੋਂ ਮਤਲਬ ਹੁਣ ਅਗਲਾ ਸ਼ੁਰੂ ਹੋ ਗਿਆ ਦੂਸਰੇ ਪਾਰਟ 'ਚ ਆਪਾਂ ਵੇਖਣੇ ਆ ਅਤੇ ਪਹਿਲੇ ਪਾਰਟ ਤੱਕ ਇਹ ਹੈ ਕਿ 5:15-16 ਸਾਢੇ 5 ਦੀ ਨਹੀਂ ਸਮਝ ਆਈ ਮੈਨੂੰ ਆਪ ਨਹੀਂ ਆਈ ਸਾੜ ਜਿਹੜੀ ਪਾਤੀ ਹੈ ਇਹ ਕਾਹਦੀ ਪਾਤੀ ਹੈ ਹੋ ਸਕਦਾ ਕੋਈ ਪਲੈਂਟੀ ਨਾ ਦਿੱਤੀ ਹੋਵੇ ਘਟਾਇਆ ਏਦਾਂ ਕਿ ਵਧਾਇਆ ਮੈਨੂੰ ਤਾਂ ਇਹ ਵੀ ਨਹੀਂ ਪਤਾ ਇਹ ਵੀ ਸ਼ੁਰੂ 'ਚ ਵੇਖਿਆ ਆਪਾਂ ਗੌਰ ਨਹੀਂ ਕੀਤਾ ਨਾ ਜਾਂ ਪਲੈਂਟੀ ਉਹਨਾਂ ਨੂੰ ਦਿੱਤੀ ਹੈ ਇਹਨਾਂ ਨੂੰ ਦਿੱਤੀ ਹੈ ਅੱਧੇ ਨੰਬਰ ਦੀ ਸਾਨੂੰ ਨਹੀਂ ਪਤਾ ਵੀ ਹਾਂ ਬਾਕੀ ਆਰ ਕੇ ਤੁਸੀਂ ਕਹਿੰਦੇ ਹੋ ਪਾਕਿਸਤਾਨ ਦੇ ਨਾਲ ਲਿਖਿਆ ਆਰ ਕੇ ਦਾ ਵੀ ਨਹੀਂ ਪਤਾ ਲੇਕਿਨ ਮੈਚ ਆਪਾਂ ਵੇਖਿਆ ਨੀ ਨਾ ਹੀ ਆਪਾਂ ਨੂੰ ਪਤਾ ਕਦੋਂ ਲੰਘ ਗਿਆ ਤੇਈ ਦੇ ਵਿੱਚ ਹਾਂ ਹੋਇਆ ਕੋਈ ਤਾਜ਼ਾ ਹੀ ਹੈ ਕਿਉਂਕਿ ਵੀਰਿਆਂ ਨੇ ਤਾਂ ਹੀ ਆਪਾਂ ਨੂੰ ਦੱਸਣਾ ਸ਼ੁਰੂ ਕੀਤਾ ਕਿ ਨਿਊਜ਼ੀਲੈਂਡ 'ਚ ਹੋਇਆ ਵਰਲਡ ਕੱਪ ਕੋਈ ਤੇ ਉਹ ਕਬੱਡੀ ਵਾਲਾ ਉਹਦਾ ਮੈਚ ਵੇਖੋ ਚਲੋ ਆਪਾਂ ਅਗਲਾ ਪਾਰਟ ਵੇਖ ਲੈਂਦੇ ਹਾਂ ਹੈ